أعوذ بالله من الشيطان الرجيم بسم الله الرحمن الرحيم السلام علیکم جی کبوتر باز شکیل بھراؤ میرے پہلی ملاقات ہے میرے دادا استاد نے استاد سلطان محمود عباسی جنہاں دے کول میں بیٹھا اور بڑا فخر محسوس کرتا ہاں کہ میں انہاں دا پوترا شاگرد ہاں کتھے بھی دسیا نا جی میں استاد سلطان محمود عباسی دا پوترا شاگرد ہاں تے انہوں نے آخیا جی ماشاء اللہ تہاڈے دادا استاد دی کیا بات ہے جی اور بڑی کامیاب لڑی بڑی کلیئر لڑی ہے اور میں شاگرد خاص ہاں استاد اکرم گوری صاحب دا حسن پور تو تے پاک پتن آیا سی تے اپنے استاد نہ ملا تے میرے خیال سے میرا پاک پتن آنا فضول ہی سی تے باقی کوئی دو چار گلا استاد اللہ نال اپا ڈسکس کرتے ہیں السلام علیکم استاد جی تھوڑا کلوز کر لو جی استاد تے کیمرہ مان نہ مہربانی تہاڈی استاد جی کی حال چال نے دعا دے رہے ہیں شکر تے الحمدللہ کیویں طبیعت تہاڈی شکر تہاڈے شاگرد نال مل کے کیسا محسوس کر رہے ہو جی ٹھیک ہے میں استاد اکرم گوری دا شاگرد ہاں جی میں ہر دی عزت کرنا تھوڑا کلوز کر لو جی استاد دی آواز بڑا کلوز ہاں جی استاد جی ਮਹਾਨ ਮੈਂ ਕੋਈ ਵੀ ਆਵੇ ਤੇ ਇੱਜ਼ਤ ਕਰੀ ਨਹੀਂ ਹਰ ਮੰਤ ਦੇਣੀ ਚਾਹੇ ਸ਼ਿਕਾਇਤ ਹੋਵੇ ਚਾਹੇ ਇੰਨੇ ਬੰਦੇ ਜਵਾਨ ਹੈ ਬੰਦਾ ਹਾਂਜੀ ਤੁਹਾਡੀ ਸਿਰ ਦਿਨ ਕਰੀਏ ਕਿਆ ਬਾਤ ਹੈ ਕਿਸਾ ਮਹਿਸੂਸ ਕਰ ਰਹੇ ਹੋ ਜੀ ਤੁਸੀਂ ਵੀ ਤੁਹਾਡੀ ਪੋਤਰਾ ਸ਼ਾਗਿਰਦ ਤੁਹਾਡੇ ਕੋਲ ਆਇਆ ਕਦੀ ਕੋਈ ਅੱਗੇ ਆਇਆ ਜੀ ਕਿ ਪੋਤਰਾ ਸ਼ਾਗਿਰਦ ਸਾਨੂੰ ਚਾਹਤ ਹੈ ਜੀ ਉਸਤਾਦ ਜੀ ਤੁਹਾਡੀ ਮੈਂ ਬੜੀ ਬੜੀ ਜਗ੍ਹਾ ਤੇ ਕਬੂਤਰ ਉਡਵਾਏ ਨੇ ਜਿੱਥੇ ਅਗਲੇ ਪੁੱਛਦੇ ਵੀ ਹਾਂਜੀ ਤੁਹਾਡੀ ਲੜੀ ਕਿਹੜੀ ਹੈ ਤੇ ਮੈਂ ਆਨਾ ਜੀ ਮੇਰੀ ਲੜੀ ਹੈ ਉਸਤਾਦ ਸੁਲਤਾਨ ਮਹਿਮੂਦ ਅਬਾਸੀਆ ਦੀ ਤੇ ਉਹ ਦੂਜੀ ਗੱਲ ਨਹੀਂ ਕਰ ਸਕਦੇ ਤੇ ਤੁਸੀਂ ਸ਼ੋ ਕੀਤਾ ਮਾਸ਼ਾਅੱਲਾ ਪਾਕ ਪਤਨ ਚ ਪੂਰਾ ਪਾਕ ਪਤਨ ਜਿੱਤਿਆ ਤੁਸੀਂ ਸਾਹੀਵਾਲ ਸਾਰਾ ਜਿੱਤਾ ਹੈ ਇੱਥੋਂ ਵਾਲੇ 28 ਛੱਤਾਂ ਆਈਆਂ ਤੇ ਮੇਰੇ ਇਹਨਾਂ ਸਾਰਿਆਂ ਦੇ ਬਹਿ ਜਾਂਦੇ ਮੇਰਾ ਪਹਿਲਾ ਬੰਦ ਆ ਕਿਆ ਬਾਤ ਹੈ ਸ਼ਾਮ ਦਾ ਕਬੂਤਰ ਆਰਫ ਵੀ ਜਿੱਤਾ ਸਾਹੀਵਾਲ ਵੀ ਜਿੱਤਾ ਪਾਕ ਪਤਨ ਦੀਆਂ 28 ਛੱਤਾਂ ਆਈਆਂ ਹਾਂ ਸਾਰਿਆਂ ਨੂੰ ਮੈਨੂੰ ਤੇ ਉਸਤਾਦ ਜੀ ਤੁਹਾਡਾ ਸੁਣਿਆ ਵਿਦਵਾਨ ਸਾਹਿਬ ਦੇ ਨਾਲ ਬੜਾ ਕਲੋਜ਼ ਰਿਸ਼ਤਾ ਹੈ ਰਹੇ ਹੈ ਉਹਨਾਂ ਦੇ ਨਾਲ ਹਾਂਜੀ ਹਰ ਕਬੂਤਰ ਉਹਨਾਂ ਨੇ ਜਿਹੜਾ ਵਧਨ ਕਬੂਤਰ ਹਾਂ ਦੋਵੇਂ ਰੱਖੇ ਹੀ ਨੇ ਮਤਲਬ ਕਿ ਉਹ ਜਿਹੜੇ ਦੀਵਾਨ ਸਾਹਿਬ ਵਾਲੇ ਕਬੂਤਰ ਨੇ ਉਹ ਹੀ ਆ ਉਹ ਹੀ ਹਜੇ ਵੀ ਸ਼ੌਕ ਕੀਤੇ ਆਵੇ ਬੱਚੇ ਛੱਡ ਦੇ ਅਸੀਂ ਜਿੱਤ ਲੈਣਾ ਕਿਆ ਬਾਤ ਹੈ ਇਹਨਾਂ ਦੇ ਬੱਚੇ ਛੱਡ ਕੇ ਵੀ ਜਿੱਤ ਲੈਣਾ ਹਾਂ ਇੱਥੇ ਬੱਚੇ ਬੜੇ ਹੋ ਗਏ ਤੇ ਉਸਤਾਦ ਜੀ ਹੁਣ ਵੀ ਸ਼ੌਕ ਕਰਿੰਦੇ ਪਏ ਹੋ ਕਿ ਨਹੀਂ ਹੁਣ ਐਡਾ ਜਿੱਤੇ ਛੱਡਣੇ ਬੱਚੇ ਉਹ ਖਾ ਜਾਂਦੇ ਨੇ ਬਸ ਕਿਆ ਬਾਤ ਹੈ ਚਲੋ ਜੀ ਤੁਹਾਡੇ ਪੁੱਤਰ ਨੇ ਤੁਹਾਡੇ ਸ਼ਾਗਿਰਦ ਨੇ ਉਹਨਾਂ ਦੇ ਸ਼ਾਗਿਰਦ ਦੀ ਇੱਜ਼ਤ ਕਮਾਈ ਜਾਂਦੇ ਨੇ ਜੀ ਮਾਸ਼ਾਅੱਲਾ ਜੀ ਪੂਰੀ ਦੁਨੀਆ 'ਚ ਤੁਹਾਡੇ ਸ਼ਾਗਿਰਦਾਂ ਦੇ ਸ਼ਾਗਿਰਦਾਂ ਦਾ ਨਾਮ ਹੈ ਜੀ ਇਸ ਟਾਈਮ ਹੋਰ ਸਭ ਖੈਰੀਅਤ ਕੋਈ ਸਾਡੇ ਵੇਖਣ ਵਾਲੇ ਭਰਾਵਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਕੋਈ ਸ਼ੋਕ ਦੇ ਹਵਾਲੇ ਨਾਲ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਨਹੀਂ ਤੁਸੀਂ ਆਪ ਤੁਹਾਡੇ ਕਬੂਤਰ ਫੜ ਕੇ ਵਿਖਾ ਦੇ ਮੈਂ ਤਾਂ ਵਿਖਾ ਦਿੰਦਾ ਉਸਤਾਦ ਜੀ ਤੁਸੀਂ ਕੋਈ ਮੈਸੇਜ ਦੱਸੋ ਉਹ ਦੱਸਿਆ ਨਾ ਮੁੜ ਮਤਲਬ ਵੀ ਆਹ ਜਵਾਨ ਸਾਹਿਬ ਦੀ ਫਲਾਣੀ ਨਾ ਮੈਂ ਦਿਖਾਉਂਦਾ ਜੀ ਤੁਸੀਂ ਮੈਸੇਜ ਦਿਓ ਆਪਣਾ ਕਬੂਤਰਬਾਜ਼ ਭਰਾਵਾਂ ਨੂੰ ਕਿ ਕਬੂਤਰਬਾਜ਼ੀ ਕਿਵੇਂ ਕਰਨੀ ਚਾਹੀਦੀ ਹੈ ਕਿਵੇਂ ਨਹੀਂ ਕਰਨੀ ਚਾਹੀਦੀ ਹਰ ਕੋਈ ਸਿਆਣਾ ਹੈ ਅੱਜ ਕੱਲ੍ਹ ਹਰ ਕੋਈ ਸਿਆਣ ਤੇ ਬਾਕੀ ਉਹਨਾਂ ਨੂੰ ਸਿੱਧੇ ਰਾਹ ਲਾਓ ਤਾਂ ਉਲਟਾ ਮਖੌਲ ਕਰਦੇ ਬਿਲਕੁਲ ਸਹੀ ਹੈ ਇਹ ਜੀ ਉਸਤਾਦ ਉਹਨਾਂ ਦਾ ਮੈਸੇਜ ਹੈ ਕਿ ਸਿੱਧੀ ਗੱਲ ਨੂੰ ਮਖੌਲ ਕੀਤਾ ਜਾਂਦਾ ਅਤੇ ਬਾਕੀ ਹਰ ਬੰਦਾ ਹੀ ਸਮਝਦਾਰ ਹੈ
ਤੇ ਬਾਕੀ ਉਸਤਾਦ ਹੋਰੇ ਕਹਿੰਦੇ ਨੇ ਇੱਕ ਕਬੂਤਰ ਦਾ ਸ਼ੋਅ ਕਰਾ ਦਿਓ, ਮੈਂ ਭੱਜ ਕੇ ਤੁਹਾਨੂੰ ਸ਼ੋਅ ਕਰ ਦਾਂ। ਇਹ ਉਸਤਾਦ ਹੋਰਾਂ ਦਾ ਕਬੂਤਰ ਹੈ ਜੀ, ਸੱਪ ਕਬੂਤਰ ਦਾ ਨਾਂ ਹੈ ਜੀ, ਇਹ ਦੀਵਾਨ ਸਾਹਿਬ ਵਾਲੇ ਬਾਂਕੇ ਨੇ ਜੀ, ਫਰਾਂਸ ਹੈ ਜੀ। ਇਹ ਦੀਵਾਨ ਸਾਹਿਬ ਵਾਲੇ ਕਬੂਤਰ ਨੇ ਜੀ, ਵੇਖੋ ਪਰ ਕੁੰਦਾ ਵੇਖੋ ਜੀ, ਮਾਸ਼ਾਅੱਲਾ ਉਸਤਾਦ ਹੋਰੀ ਅਜੀ ਵੀ ਰੱਖੀ ਬੈਠੇ ਨੇ, ਇਹ ਦੋਵੇਂ ਇਹ ਪਰ ਕੁੰਦਾ ਜੀ, ਇਹ ਵੇਖੋ ਜੀ, ਇਹ ਆਕੇ ਜੀ ਦੂਸਰੀ, ਇਹ ਦੂਸਰਾ ਪਰ ਕੁੰਦਾ ਜੀ, ਉਸਤਾਦ ਹੋਰੇ ਅਜੇ ਵੀ ਲਈ ਫਿਰਦੇ ਨੇ ਜੀ ਕਬੂਤਰ, ਇਹ ਦੋਵੇਂ ਜੀ, ਔਰ ਇਹ ਪੰਜੇ ਨੇ ਬੈਠਕ ਦੇ ਵਿੱਚ ਕਬੂਤਰ ਰੱਖੇ ਹੋਏ ਨੇ ਉਸਤਾਦ ਹੋਰਾਂ ਨੇ ਨਾ। ਚਲੋ ਮਾਸ਼ਾਅੱਲਾ ਜੀ, ਉਸਤਾਦ ਦੀ ਗੁਫ਼ਤਗੂ ਥੋੜ੍ਹੀ ਬਹੁਤ ਹੋਈ ਹੈ ਅਤੇ ਬਾਕੀ ਕਬੂਤਰ ਹੀ ਤੁਹਾਨੂੰ ਵਿਖਾਇਆ ਹੈ। ਉਸਤਾਦ ਜੀ ਕੋਈ ਟਿਪ ਟੁਪ ਦੇਣਾ ਚਾਹੁੰਦੇ ਹੋ ਕਬੂਤਰ ਬਾਜ਼ਾਰ ਨੂੰ? ਬਾਜੀ ਉਮਰ ਦਾ ਤਕਾਜ਼ਾ ਹੈ, ਨਾ ਦੇਣੇ ਹੱਥ ਨਾ ਲੈਂਦੇ ਹੈ ਜੀ। ਅੱਲਾ ਖੁਸ਼ ਰੱਖਿਆ ਜੀ ਸਾਡੇ ਉਸਤਾਦ ਨੂੰ ਅਤੇ ਸਾਡੇ ਉਸਤਾਦ ਦੇ ਉਸਤਾਦ ਫਿਰੋਜ਼ਪੁਰੀ ਵੀ ਫਿਰੋਜ਼ਪੁਰੀ ਖਾਮੋਸਾ ਜੀ। ਇਹ ਜੀ ਉਸਤਾਦ ਉਹਨਾਂ ਦਾ ਫਿਰੋਜ਼ਪੁਰੀ ਕਬੂਤਰ ਹੈ ਜੀ, ਉਸਤਾਦ ਨੇ ਕਿਹਾ ਸ਼ੌਕ ਨਾ ਵਿਖਾਓ। ਇਹ ਵੇਖੋ ਜੀ ਇਹ ਦਾ ਪਾਰਕ ਹੁੰਦਾ ਜੀ, ਵੇਖੋ ਇਹ ਦੋਵੇਂ ਜੀ, ਇਹ ਵੇਖੋ ਉਸਤਾਦ ਦਾ ਫਿਰੋਜ਼ਪੁਰੀ ਕਬੂਤਰ ਹੈ। ਪਾਕ ਪਤਨ ਦੇ ਵਿੱਚ ਹਜੀ ਆਏ ਫਲੈਟ ਦਾ ਇਹ ਕਰਦੇ ਨੇ, ਪਰ ਥੋੜ੍ਹਾ ਜਿਹਾ ਕਬੂਤਰਾਂ ਦਾ ਹੈ ਹਿਸਾਬ ਤਾਂ। ਇਹ ਮਾਸ਼ਾਅੱਲਾ ਕਬੂਤਰ ਹੈ ਜੀ ਉਸਤਾਦ ਦੇ। ਚਲੋ ਉਸਤਾਦ ਕਹਿੰਦੇ ਨੇ ਜੀ ਹੁਣ ਤਾਂ ਕਬੂਤਰ ਹੋ ਗਿਆ ਨੇ ਖਤਮ ਲੋਕਾਂ ਤੋਂ, ਠੀਕ ਹੈ ਚਲੋ ਸ਼ੌਕ ਵਿਖਾਇਆ ਅਤੇ ਮੈਂ ਸ਼ੁਕਰ ਗੁਜ਼ਾਰ ਹਾਂ ਆਪਣੇ ਦਾਦੇ ਉਸਤਾਦ ਦਾ ਕਿ ਇਹਨਾਂ ਨੇ ਮੈਨੂੰ ਟਾਈਮ ਦਿੱਤਾ, ਅਤੇ ਬੜੀ ਖੁਸ਼ੀ ਹੋਈ ਹੈ ਮੈਨੂੰ, ਉਮੀਦ ਕਰਾਂਗਾ ਕਿ ਤੁਹਾਨੂੰ ਵੀ ਖੁਸ਼ੀ ਹੋਈ ਹੋਵੇਗੀ। ਅਸੀਂ ਤਾਂ ਤੁਹਾਨੂੰ ਜ਼ਿਆਦਾ ਚਾਹੁੰਦੇ ਹਾਂ, ਤੁਸੀਂ ਆਪਣਾ ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਆ ਜੀ, ਬਸ ਰਾਮ।